वाहिगुरु जी का खालसा, वाहिगुरु जी की फतेह। स्टैपिंग स्टोनस पंजाबी रीडर 6 विच तुहाडा सारिआं दा स्वागत है। मैं हरशिंदरपाल कौर अज तुहाडे लई पाठ नंबर 17 लैके हाजिर हाँ। चलो चलिए नवा पाठ सीखिए। साडा अज दा पाठ है पंजाब दीआं कलावां। कला की हुंदी है आर्ट, राइट। कलावां आर्ट्स, आर्ट्स ऑफ पंजाब असी उहदे बारे अज सीखना है। असी इस तो पहला पंजाब बारे सीख्या, पंजाब सूबे बारे सीख्या, उस तो बाद असी पंजाब दे दरियावां दी गल कीती। सो अज असी पंजाब दीआं कलावां बारे, आर्ट्स ऑफ पंजाब जिहड़े हैगे ने, उहनां बारे असी गल करन जा रहे हां। सो सब तो पहला जिस तरह असी हर पाठ दे विच वोकैबलरी वर्ड्स करते हैं, तो चलो सीखिए वोकैबलरी वर्ड्स। किस्म इज काइंड्स, राइट। कला इज आर्ट और क्राफ्ट। कढ़ाई एम्ब्रॉयडरी। चंगेर या छज। ट्रेस मेड ऑफ रीड। बुगनी पिगी बैंक। छूंदा टचस। पूंजन टू वाइट। पीड़ी small square cot, khali hath empty handed, jis karan because of that. So eh jede mushkil shabd hai inna nu, kyunki bachcho eh bahute vichon shabd tusi pehli wari sune honge, shayad tusi jis tarah chhajj vagaira dekhe honge, changer is tarah di cheezan aapde ghar vich dekhiyan hongiyan, बुगनी तुहानू पता है, पिगी बैंक इतने डिफरेंट तरह दी हुंदी है, राइट। सो वह तुहानू पता है, पर कुछ शब्द जिहड़े हैगे इहदे विचों कुछ नवे ने, ते उहनां नू तुसीं एक दो तीन चार बारी भी पढ़ना जां सुनना, फिर तुहानू उहनां दी समझ लग जाएगी। सो ग्रामर पॉइंट वन, असीं इत्थे ग्रामर दे नाल शुरू करदे हां, उस तों बाद असीं पाठ पढ़ना है। सो ईडियम्स, जिस तरह असीं कहिंदे हां कि ईडियम्स दे जिहड़ा मतलब हुंदा है उहदे विच लिटरल मीनिंग नहीं हुंदा, राइट। सो उहदे विच मतलब जिहड़ा होर मतलब उहदा निकलदा, राइट। जिस तरह असीं चार चन्न लगाउणा इत्थे गल करदे हां, सो चन्न इज यू नो दैट मून, राइट। चंद भी कहिंदे हां ते मून भी, असीं चन्न भी कह दिंदे हां मून नूं, ठीक है। चार इज फोर, लाउणा टू पुट, राइट। सो लिटरली इट वुड मीन टू ऐड फोर मूनस टू समथिंग, राइट। Moon is considered a sign of beauty. A person who is very beautiful, people say chan varga ja chan vargi, right? So char chan lana means figuratively meaning to beautify something. Is ghar nu battiyan naal char chan lag gaye, right? So eh tusi dekh rahe ho ke beautify ho janda, hor sona lagan lag janda, te onu kehnde char chan lagde. So dusra grammar point jehda hega hai ਉਹ ਹੈਗੇ ਇੰਟਰਜੈਕਸ਼ਨਸ ਐਂਡ ਐਕਸਕਲੇਮੇਸ਼ਨਸ। ਸੋ ਦੀਜ਼ ਆਰ ਦੀ ਵਰਡਸ ਵੀ ਯੂਜ ਟੂ ਐਕਸਪ੍ਰੈਸ ਸਟਰੋਂਗ ਇਮੋਸ਼ਨਸ। ਵੈਨ ਯੂ ਫੀਲ ਇਮਪ੍ਰੈਸਡ ਬਾਏ ਸਮਥਿੰਗ, ਯੂ ਸੇ ਵਾਓ, ਰਾਈਟ। ਸੋ ਤੁਸੀਂ ਸਾਰੇ ਜਾਣੇ ਬਹੁਤ ਕਹਿੰਦੇ ਹੋਗੇ ਵਾਓ, ਰਾਈਟ, ਦੈਟਸ ਔਸਮ। ਔਰ ਆਫ ਯੂ ਗੈਟ ਹਰਡ, ਯੂ ਸੇ ਆਚ, ਰਾਈਟ। ਸੋ it's not fun, right? When you use just one word to express your emotion, it's an interjection. And when you use more than one word, like a phrase, it becomes an exclamation, right? There are many exclamations and interjections in Punjabi as well. You will read one of this lesson. Ki kehne is an exclamation that means beautiful and amazing, like ki kehne. When you do something good, when you see something good, you say ki kehne, right? So other exclamations are wah ji wah, oye balle balle, o teri, tera bhala hove. Tusi eh bahut eh word bahut sune honge, especially tade elderly, tade grandparents to bahut sune honge eho je word, right? ਵਾਹ ਜੀ ਵਾਹ, ਬੱਲੇ ਬੱਲੇ, ਤੁਸੀਂ ਬਹੁਤ ਅੱਛਾ ਕਰੋ, ਕਦੀ ਵੀ ਪਰਫੋਰਮ ਕਰੋ ਅਤੇ ਖੁਸ਼ ਹੋ ਜਾਂਦੇ ਆ, ਅਤੇ ਉਹ ਇਸ ਤਰ੍ਹਾਂ ਤੁਹਾਨੂੰ ਅਕਸਰ ਕਹਿੰਦੇ ਆ, ਰਾਈਟ। ਸੋ ਕਈ ਵਾਰੀ ਤੁਸੀਂ ਕੁਛ ਗਲਤ ਕਰਦੇ ਹੋ, ਫਿਰ ਵੀ ਉਹ ਤੁਹਾਨੂੰ ਕਰਸ ਨਹੀਂ ਕਰਦੇ, ਬਲਕਿ ਕਹਿੰਦੇ ਉਹ ਤੇਰਾ ਭਲਾ ਹੋਵੇ, ਰਾਈਟ। ਸੋ ਇਸ ਤਰ੍ਹਾਂ ਦਾ ਇਹਨੂੰ
ਉਹ ਨੈਗੇਟਿਵ ਨਹੀਂ ਕਹਿੰਦੇ ਬਲਕਿ ਅਗੇਨ ਤੁਹਾਨੂੰ ਬਲੈਸਿੰਗ ਹੀ ਦਿੰਦੇ ਆ। ਸੋ ਇਹ ਵਾਲਾ ਜਿਹੜਾ ਸ਼ਬਦ ਹੈ ਤੇਰਾ ਭਲਾ ਹੋਵੇ ਇਹ ਜਾਂ ਪੋਜ਼ਿਟਿਵ ਦੇ ਵਿੱਚ ਜਾਂ ਨੈਗੇਟਿਵ ਨੂੰ ਪੋਜ਼ਿਟਿਵ ਬਣਾਉਣ ਲਈ ਇਹ ਜਿਹੜੀ ਫਰੇਜ਼ ਹੈਗੀ ਹੈ ਐਕਸਕਲੇਮੇਸ਼ਨ ਜਿਹੜੀ ਹੈ ਵਰਤੀ ਜਾਂਦੀ ਹੈ। ਸੋ ਅਦਰ ਇੰਟਰਜੈਕਸ਼ਨਸ ਆਰ ਵਾਹ ਕਿੱਦਾਂ ਐਵੇਂ ਹਾ ਹੈ ਇਸ ਤਰ੍ਹਾਂ ਦੇ ਹੋਰ ਸ਼ਬਦ ਜਿਹੜੇ ਹੈਗੇ ਆ ਤੁਸੀਂ ਕਈ ਵਾਰੀ ਸੁਣੇ ਹੋਣਗੇ ਅਤੇ ਹੁਣ ਜਦ ਤੁਸੀਂ ਸੁਣੋਗੇ ਫਿਰ ਤੁਸੀਂ ਕਹੋਗੇ ਕਿ ਉਹ ਆਈ ਲਰਨ ਦਿਸ ਇਨ ਮਾਈ ਪੰਜਾਬੀ ਕਲਾਸ ਹੈ ਨਾ। ਚਲੋ ਹੁਣ ਅਸੀਂ ਅਗਲੇ ਪੇਜ 'ਤੇ ਜਾ ਕੇ ਅਗਲੇ ਪੰਨੇ 'ਤੇ ਜਾ ਕੇ ਅਸੀਂ ਪੰਜਾਬ ਦੀਆਂ ਜਿਹੜੀਆਂ ਕਲਾਵਾਂ ਉਹਨਾਂ ਬਾਰੇ ਸਿੱਖਦੇ ਹਾਂ। ਪੰਜਾਬ ਵਿੱਚ ਬਹੁਤ ਕਿਸਮ ਦੀ ਕਲਾ ਹੈ, ਫੁਲਕਾਰੀ ਦੀ ਕਢਾਈ, ਚੰਗੇਰ, ਛੱਜ, ਪੱਛੀਆਂ ਅਤੇ ਹੋਰ ਕਈ ਤਰ੍ਹਾਂ ਦੀਆਂ ਟੋਕਰੀਆਂ ਬੁਣਨੀਆਂ, ਪਰਾਂਦੀਆਂ ਅਤੇ ਨਾਲੇ, ਦਰੀਆਂ ਅਤੇ ਖੇਸ ਬੁਣਨੇ, ਮਿੱਟੀ ਦੀਆਂ ਬੁਗਨੀਆਂ, ਦੀਵੇ, ਘੜੇ, ਗਾਗਰਾਂ, ਕਾੜਨੀਆਂ ਅਤੇ ਹੋਰ ਭਾਂਡੇ, ਪੀੜੀਆਂ, ਮੰਜੇ ਬਣਾਉਣੇ, ਪੰਜਾਬੀ ਜੁੱਤੀਆਂ ਬਣਾਉਣੀਆਂ, ਘਰਾਂ ਦੀਆਂ ਕੰਧਾਂ ਨੂੰ ਮਿੱਟੀ ਦੇ ਲੇਪ ਨਾਲ ਸਵਾਰਨਾ ਆਦਿ ਕਲਾਵਾਂ ਪੰਜਾਬ ਦੇ ਘਰਾਂ ਨੂੰ ਚਾਰ ਚੰਨ ਲਾਉਂਦੇ ਹਨ। ਸੋ ਅਸੀਂ ਪਿੱਛੇ ਸਿੱਖਿਆ ਸੀ ਚਾਰ ਚੰਨ ਲਾਉਣੇ ਮੀਨਸ ਉਹਨੂੰ ਬਿਊਟੀਫਾਈ ਕਰਨਾ, ਹੋਰ ਜ਼ਿਆਦਾ ਸੋਹਣਾ ਲੱਗਣ ਲੱਗ ਜਾਂਦੀ ਹੈ ਕੋਈ ਚੀਜ਼ ਹੋਰ ਵੀ ਜ਼ਿਆਦਾ, ਰਾਈਟ। ਸੋ ਉਹਦੇ ਨਾਲ ਇਹਨਾਂ ਕਲਾਵਾਂ ਦੇ ਨਾਲ ਜਦੋਂ ਤੁਸੀਂ ਕੁਛ ਕਲਾ ਵਰਤਦੇ ਹੋ ਇਹ ਵਾਲੀ ਅਤੇ ਉਹਦੇ ਨਾਲ ਘਰ ਹੋਰ ਸੋਹਣਾ ਲੱਗਣ ਲੱਗ ਜਾਂਦਾ। ਇਹਨਾਂ ਚੀਜ਼ਾਂ ਨੂੰ ਕਈ ਵਾਰੀ ਫੁਲਕਾਰੀਆਂ ਨੂੰ ਦੀਵਾਰਾਂ ਦੇ ਉੱਤੇ ਕੰਧਾਂ ਦੇ ਉੱਤੇ ਟੰਗਿਆ ਹੁੰਦਾ ਹੈ, ਰਾਈਟ। ਸੋ ਇਹ ਵਾਲੀਆਂ ਚੀਜ਼ਾਂ ਸਾਰੀਆਂ ਜਿਹੜੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ ਇਹਨਾਂ ਨੂੰ ਤੁਸੀਂ ਆਪਣੇ ਘਰਾਂ ਨੂੰ ਸਜਾਉਣ ਵਾਸਤੇ ਵਰਤ ਸਕਦੇ ਆ, ਠੀਕ ਹੈ। ਸੋ ਇਹ ਵਰਤੋਂ ਦੀਆਂ ਚੀਜ਼ਾਂ ਨੇ, ਦੀਜ਼ ਆਰ ਯੂਜ਼ਡ, ਰਾਈਟ। ਸੋ ਇਹਨਾਂ ਦਾ ਬਹੁਤ ਯੂਜ਼ਫੁਲ ਚੀਜ਼ਾਂ ਹੈਗੀਆਂ, ਪਰ ਇਹਨਾਂ ਨੂੰ ਅੱਜ ਕੱਲ੍ਹ ਬਹੁਤ ਸਾਰੀਆਂ ਚੀਜ਼ਾਂ ਘਰਾਂ ਨੂੰ ਸਜਾਉਣ ਵਾਸਤੇ ਲੋਕ ਵਰਤਦੇ ਆ, ਰਾਈਟ, ਕਿਉਂਕਿ ਕਾਫੀ ਚੇਂਜਸ ਆ ਗਈਆਂ, ਅਸੀਂ ਭਾਂਡੇ ਡਿਫਰੈਂਟ ਵਰਤਣ ਲੱਗ ਗਏ। ਤੋ ਪਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਕਲਾ ਨੂੰ ਅਸੀਂ ਘਰ ਨੂੰ ਸੋਹਣਾ ਲੱਗਣ ਵਾਸਤੇ ਵੀ ਅਸੀਂ ਜਿਹੜਾ ਵਰਤਦੇ ਹਾਂ। ਟੋਕਰੀ ਕਲਾ ਹੈ ਨਾ। ਸੋ ਟੋਕਰੀਆਂ ਜਿਹੜੀਆਂ ਬਾਸਕਟਸ ਕਿਸ ਤਰ੍ਹਾਂ ਬਣਦੀਆਂ, ਪੰਜਾਬੀ ਛੱਜ, ਚੰਗੇਰ, ਪੱਛੀਆਂ, ਮੂੜੇ ਆਦਿ ਜੂੜ ਤੋਂ ਬੁਣੇ ਹੋਏ ਹੁੰਦੇ ਹਨ। ਪੱਛੀ ਇੱਕ ਡੱਬੇ ਵਾਂਗ ਵਰਤੀ ਜਾਂਦੀ ਹੈ, ਇਸ ਵਿੱਚ ਰੋਟੀਆਂ ਜਾਂ ਹੋਰ ਚੀਜ਼ਾਂ ਰੱਖੀਆਂ ਜਾਂਦੀਆਂ ਹਨ। ਛੱਜ ਇੱਕ ਟਰੇ ਜਾਂ ਥਾਲ ਵਰਗਾ ਹੁੰਦਾ ਹੈ ਪਰ ਜੂਟ ਦਾ ਬਣਦਾ ਹੈ। ਛੱਜ ਦਾਣੇ ਛੱਟਣ ਦੇ ਕੰਮ ਆਉਂਦਾ ਹੈ। ਦਾਣੇ ਛੱਟਣਾ ਕਿਸ ਤਰ੍ਹਾਂ ਕਿਵੇਂ ਹੁੰਦਾ ਕਿ ਜਿਸ ਤਰ੍ਹਾਂ ਜਿਹੜੇ ਗ੍ਰੇਨਸ ਹੁੰਦੇ ਉਹਦੇ ਵਿੱਚ ਜਿਹੜੀ ਹਸਕ ਹੁੰਦੀ ਆ ਉਹਨੂੰ ਸੈਪਰੇਟ ਕਰਨ ਵਾਸਤੇ, ਹੈ ਨਾ, ਸੈਪਰੇਟ ਗ੍ਰੇਨਸ ਫਰੋਮ ਹਸਕ ਔਰ ਸੈਂਡ। ਸੋ ਉਹਦੇ ਕੰਮ ਆਉਂਦਾ ਅਤੇ ਬੜਾ ਯੂਜ਼ਫੁਲ ਜਿਹੜਾ ਹੈਗਾ ਇਹ ਚੀਜ਼ ਹੈਗੀ ਆ, ਯੂਜ਼ਫੁਲ ਹੈਗੀ ਆ। ਇਹਦੇ ਤੋਂ ਬਿਨਾਂ ਜਿਹੜਾ ਪੰਜਾਬੀ ਘਰਾਂ ਦੇ ਵਿੱਚ ਬਹੁਤ ਮੁਸ਼ਕਿਲ ਹੁੰਦੀ ਹੈ, ਜੇ ਛੱਜ ਟੁੱਟ ਜਾਂਦਾ ਤਾਂ ਬੜੀ ਜਲਦੀ ਹੋਰ ਲੈ ਕੇ ਆਉਣਾ ਪੈਂਦਾ, ਕਿਉਂਕਿ ਇਹਦੀ ਵਰਤੋਂ ਅਕਸਰ ਉਹਨਾਂ ਨੂੰ ਡੇ ਟੂ ਡੇ ਲਾਈਫ ਦੇ ਵਿੱਚ ਕਰਨੀ ਪੈਂਦੀ ਆ। ਚੰਗੇਰ ਵੀ ਇੱਕ ਤਰ੍ਹਾਂ ਦੀ ਗੋਲ ਟਰੇ ਹੁੰਦੀ ਹੈ ਜੋ ਕਿ ਘਰਾਂ ਵਿੱਚ ਵਰਤੀ ਜਾਂਦੀ ਹੈ। ਸੋ ਸਾਡੇ ਕੋਲ ਇੱਥੇ ਅਮੈਰੀਕਾ ਦੇ ਵਿੱਚ ਅਸੀਂ ਦੇਖਦੇ ਹਾਂ ਗਲਾਸ ਦੇ ਜਾਂ ਹੋਰ ਡੈਕੋਰੇਟਿਵ ਪਲੈਟਰਸ ਹੁੰਦੇ ਆ। ਸੋ ਜਿਹੜਾ ਰੋਟੀਆਂ ਰੱਖਣ ਵਾਸਤੇ ਸਾਡੇ ਕੋਲ ਡਿਫਰੈਂਟ ਤਰ੍ਹਾਂ ਦੇ ਡੱਬੇ ਹੁੰਦੇ ਆ, ਪਰ ਅੱਜ ਵੀ ਤੁਸੀਂ ਜਾ ਕੇ ਪੰਜਾਬ ਦੇ ਪਿੰਡਾਂ ਵਿੱਚ ਦੇਖੋਗੇ ਜਿਹੜੀਆਂ ਚੀਜ਼ਾਂ ਆਪਾਂ ਇੱਥੇ ਦੇਖ ਰਹੇ ਹਾਂ ਉਹਨਾਂ ਦੀ ਵਰਤੋਂ ਕਈ ਘਰਾਂ ਵਿੱਚ ਹਾਲੇ ਵੀ ਹੁੰਦੀ ਹੈ। ਘੱਟ ਗਈ ਹੈ ਵਰਤੋਂ ਪਰ ਹਾਲੇ ਵੀ ਕਈ ਘਰਾਂ 'ਚ ਇਹਨਾਂ ਦੀ ਵਰਤੋਂ ਹੁੰਦੀ ਹੈ। ਟੋਕਰੀਆਂ ਵਿੱਚ ਰੋਟੀਆਂ ਰੱਖੀਆਂ ਜਾਂਦੀਆਂ ਹਨ, ਇੱਕ ਕੱਪੜੇ ਦੇ ਵਿੱਚ ਲਪੇਟ ਕੇ ਉਹਨੂੰ ਪੋਣਾ ਕਹਿੰਦੇ ਹਾਂ ਅਸੀਂ, ਹੈ ਨਾ। ਫੁਲਕਾਰੀ, ਫੁਲਕਾਰੀ ਦੀ ਕਢਾਈ ਸਦੀਆਂ ਤੋਂ ਪੰਜਾਬ ਵਿੱਚ ਕੀਤੀ ਜਾਂਦੀ ਹੈ। ਫੁਲਕਾਰੀ ਦੀਆਂ ਚੁੰਨੀਆਂ, ਗੁੱਥੀਆਂ ਅਤੇ ਸੂਟ ਲੋਕ ਬਹੁਤ ਪਸੰਦ ਕਰਦੇ ਹਨ। ਫੁਲਕਾਰੀ ਦੀ ਕਢਾਈ ਵਿੱਚ ਇੱਕ ਹੀ ਡਿਜ਼ਾਈਨ ਨੂੰ ਬਾਰ ਬਾਰ ਪਾਇਆ ਜਾਂਦਾ ਹੈ। ਕੱਪੜੇ ਦਾ ਰੰਗ ਲਾਲ ਜਾਂ ਗੂੜਾ ਲਾਲ ਹੁੰਦਾ ਹੈ। ਧਾਗੇ ਸਿਲਕ ਜਾਂ ਰੇਸ਼ਮ ਦੇ ਬਣੇ ਹੁੰਦੇ ਹਨ। ਧਾਗਿਆਂ ਦਾ ਰੰਗ ਸੁਨਹਿਰੀ, ਲਾਲ, ਨੀਲਾ ਅਤੇ ਹਰਾ ਹੁੰਦਾ ਹੈ। ਆਮ ਕਰਕੇ ਕਈ ਕੁੜੀਆਂ ਅਤੇ ਔਰਤਾਂ ਮਿਲ ਕੇ ਕਢਾਈ ਕਰਦੀਆਂ ਹਨ, ਕਢਾਈ ਕੱਢਦੀਆਂ ਹਨ, ਹੈ ਨਾ। ਸੋ ਅਸੀਂ ਕਢਾਈ ਕਰਨਾ ਵੀ ਕਹਿ ਦਿੰਦੇ ਹਾਂ, ਕਢਾਈ ਕੱਢਣਾ ਵੀ ਕਹਿ ਦਿੰਦੇ ਹਾਂ। ਸੋ ਫੁਲਕਾਰੀ, ਫੁਲਕਾਰੀ ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਤੁਸੀਂ ਬਹੁਤ ਸਾਰਿਆਂ ਨੇ ਦੇਖਿਆ ਹੋਏਗਾ। ਤੁਹਾਡੇ ਮੰਮੀ ਦੇ ਸੂਟ ਜਾਂ ਜਿਹੜੀਆਂ ਬੇਟੀਆਂ ਉਹਨਾਂ ਦੇ ਕੋਲ ਆਪਣੇ ਸੂਟ ਵੀ ਹੋਣਗੇ ਫੁਲਕਾਰੀ ਦੇ, ਅਤੇ ਫੁਲਕਾਰੀ ਦੀਆਂ ਚੁੰਨੀਆਂ ਅਕਸਰ ਬੜੀਆਂ ਕਲਰਫੁੱਲ ਚੁੰਨੀਆਂ ਕੁੜੀਆਂ ਲੈਂਦੀਆਂ ਅਤੇ ਕੁੜੀਆਂ ਬਹੁਤ ਸੋਹਣੀਆਂ ਲੱਗਦੀਆਂ ਕਲਰਫੁੱਲ ਚੁੰਨੀਆਂ ਦੇ ਵਿੱਚ।
ਤੇ ਇਹ ਤੁਸੀਂ ਸਾਰਿਆਂ ਨੇ ਬਹੁਤ ਸਾਰਿਆਂ ਨੇ ਦੇਖਿਆ ਹੋਏਗਾ ਫੁਲਕਾਰੀ ਨੂੰ, ਹੈ ਨਾ। ਸੋ ਫੁਲਕਾਰੀ ਦੇ ਸੂਟ, ਫੁਲਕਾਰੀ ਦੀਆਂ ਚੁੰਨੀਆਂ ਜਾਂ ਫੁਲਕਾਰੀ ਦੀਆਂ ਬੜੀਆਂ ਹੋਰ ਚੀਜ਼ਾਂ, ਛੋਟੀਆਂ ਥੈਲੀਆਂ ਵਗੈਰਾ, ਠੀਕ। ਸੋ ਇਹ ਕੁੜੀਆਂ ਇੱਥੇ ਇਸ ਪਿਕਚਰ ਦੇ ਵਿੱਚ ਇਹ ਫੁਲਕਾਰੀ ਕੱਢ ਰਹੀ ਹੈ ਇਹ ਕੁੜੀ, ਤੇ ਇਹਦੇ ਕੋਲ ਇਹ ਪਈ ਹੈ ਪੱਛੀ, ਹੈ ਨਾ, ਇਹਦੇ ਟੋਕਰੀ ਜਿਹਦੇ ਵਿੱਚ ਇਹਨੇ ਧਾਗੇ ਰੱਖੇ ਹੋਣਗੇ ਰੇਸ਼ਮੀ। ਤੇ ਇਹ ਜਿਹੜੀ ਕੁੜੀ ਕੀ ਕਰ ਰਹੀ ਹੈ ਤੁਹਾਨੂੰ ਜੇ ਨਹੀਂ ਪਤਾ ਤੇ ਮੈਂ ਦੱਸ ਦਿੰਦੀ ਹਾਂ, ਇਹ ਚਰਖਾ ਹੈ। ਚਰਖੇ ਦੇ ਉੱਤੇ ਕਾਟਨ ਦੇ ਨਾਲ ਜਿਹੜਾ ਥਰੈਡ ਬਣਾਇਆ ਜਾਂਦਾ, ਕਾਟਨ ਥਰੈਡ, ਹੈ ਨਾ, ਇਹਨੂੰ ਚਰਖਾ ਕੱਤਣਾ ਕਹਿੰਦੇ ਆ, ਠੀਕ ਹੈ। ਸੋ ਉਹਦੇ ਕੋਲ ਵੀ ਇੱਕ ਤਰ੍ਹਾਂ ਦੀ ਇੱਕ ਪੱਛੀ ਪਈ ਹੈ ਜਿਹਦੇ ਵਿੱਚ ਉਹਨੇ ਕਾਟਨ ਦੀਆਂ ਪੂਣੀਆਂ ਬਣਾ ਕੇ ਰੱਖੀਆਂ ਹੋਣਗੀਆਂ। ਸੋ ਉਹਨਾਂ ਨੂੰ ਫਿਰ ਉਹ ਫੜ ਕੇ ਇਹਦਾ ਧਾਗਾ ਬਣਾ ਰਹੀ ਹੈ। ਸੋ ਅੱਗੇ ਅਸੀਂ ਦੇਖਾਂਗੇ ਜਾ ਕੇ ਕਿ ਇਸ ਧਾਗੇ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਹੈ, ਠੀਕ ਹੈ। ਪੀੜ੍ਹੀ ਅਤੇ ਮੰਜੀ। ਪੀੜ੍ਹੀ ਚਾਰ ਲੱਤਾਂ ਵਾਲੀ ਛੋਟੀ ਅਤੇ ਨੀਵੀਂ ਸੀਟ ਹੁੰਦੀ ਹੈ। ਪੀੜ੍ਹੀ ਚੌਰਸ ਹੁੰਦੀ ਹੈ, ਇਹ ਪੀੜ੍ਹੀ ਹੈ, ਠੀਕ। ਪੀੜ੍ਹੀ ਦੀਆਂ ਲੱਤਾਂ ਲੱਕੜੀ ਦੀਆਂ ਬਣਦੀਆਂ ਹਨ, ਉਹਨਾਂ ਨੂੰ ਪੇਂਟ ਕੀਤਾ ਜਾਂਦਾ ਹੈ ਤੇ ਫਿਰ ਰੰਗ ਬਿਰੰਗੇ ਧਾਗਿਆਂ ਨਾਲ ਪੀੜ੍ਹੀ ਬੁਣੀ ਜਾਂਦੀ ਹੈ। ਇਸ ਨੂੰ ਨਕਾਸ਼ੀ ਸਟਾਈਲ ਕਿਹਾ ਜਾਂਦਾ ਹੈ। ਸੋ ਕਈ ਪੀੜ੍ਹੀਆਂ ਦੇ ਜਿਹੜੇ ਹੈਗੇ ਆ ਪਾਵੇ ਰੰਗ ਕੀਤੇ ਜਾਂਦੇ ਹਨ। ਕਈ ਵਾਰੀ ਤੁਸੀਂ ਬਿਨਾਂ ਰੰਗ ਤੋਂ ਵੀ ਦੇਖੋਗੇ, ਜਿਹੜੀਆਂ ਆਮ ਵਰਤੋਂ ਦੀਆਂ ਪੀੜ੍ਹੀਆਂ ਹੁੰਦੀਆਂ ਉਹਨਾਂ ਨੂੰ ਜ਼ਰੂਰੀ ਨਹੀਂ ਹੁੰਦਾ ਕਿ ਰੰਗ ਕੀਤਾ ਜਾਵੇ, ਪਰ ਬਹੁਤੀ ਵਾਰੀ ਸੋਹਣਾ ਲੱਗਣ ਵਾਸਤੇ, ਕਿਉਂਕਿ ਪੰਜਾਬੀ ਹਰ ਇੱਕ ਚੀਜ਼ ਦੇ ਵਿੱਚ ਸੋਝ ਲੱਭਦੇ ਆ। ਹਰ ਚੀਜ਼ ਉਹਨਾਂ ਨੂੰ ਲੱਗਦੀ ਹੈ ਕਿ ਇਹ ਸੋਹਣੀ ਲੱਗਣੀ ਚਾਹੀਦੀ ਹੈ। ਮਿਹਨਤੀ ਹੁੰਦੇ ਹਨ ਪੰਜਾਬੀ ਸੁਭਾਅ ਦੇ ਪੱਖੋਂ, ਤੇ ਉਹ ਹਰ ਇੱਕ ਚੀਜ਼ ਨੂੰ ਸੋਹਣੀ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਮੰਜੀ ਵੀ ਪੀੜ੍ਹੀ ਵਰਗੀ ਹੀ ਹੁੰਦੀ ਹੈ, ਪਰ ਪੀੜ੍ਹੀ ਨਾਲੋਂ ਉੱਚੀ ਹੁੰਦੀ ਹੈ। ਇਹ ਮੰਜੀ ਹੈ, ਰਾਈਟ, ਇਹ ਪੀੜ੍ਹੀ ਤੋਂ ਵੱਡੀ ਵੀ ਹੈ, ਪੀੜ੍ਹੀ ਤੋਂ ਉੱਚੀ ਵੀ ਹੈ। ਪੀੜ੍ਹੀ ਬੈਠਣ ਦੇ ਕੰਮ ਆਉਂਦੀ ਹੈ ਤੇ ਜਿਹੜੀ ਮੰਜੀ ਸੌਣ ਦੇ ਕੰਮ ਆਉਂਦੀ ਹੈ। ਪਰ ਪੀੜ੍ਹੀ ਨਾਲੋਂ ਉੱਚੀ ਹੁੰਦੀ ਹੈ, ਲੰਮੀ ਹੁੰਦੀ ਹੈ ਤੇ ਪੀੜ੍ਹੀ ਨਾਲੋਂ ਬਹੁਤ ਵੱਡੀ ਹੁੰਦੀ ਹੈ। ਮੰਜੀ ਸੌਣ ਦੇ ਕੰਮ ਆਉਂਦੀ ਹੈ। ਕਈ ਲੋਕ ਮੰਜੀ ਨੂੰ ਮੰਜਾ ਵੀ ਕਹਿੰਦੇ ਆ, ਠੀਕ ਹੈ। ਸੋ ਮੰਜਾ ਜਾਂ ਮੰਜੀ, ਸੋ ਇਹ ਸੌਣ ਦੇ ਕੰਮ ਆਉਂਦੇ ਹੈ ਤੇ ਪੀੜ੍ਹੀ ਬੈਠਣ ਦੇ ਕੰਮ ਆਉਂਦੀ ਹੈ। ਤਾਣਾ ਬਾਣਾ ਇਸ ਵੀਵਿੰਗ, ਰਾਈਟ। ਪੰਜਾਬ ਵਿੱਚ ਰੰਗ ਨੂੰ ਦਰੀ ਕਿਹਾ ਜਾਂਦਾ ਹੈ। ਦਰੀਆਂ ਉਣਨ ਲਈ ਬਹੁਤ ਤਿਆਰੀ ਕਰਨੀ ਪੈਂਦੀ ਹੈ, ਠੀਕ ਹੈ। ਕਪਾਹ ਤੋਂ ਸੂਤ ਦਾ ਧਾਗਾ ਬਣਾਇਆ ਜਾਂਦਾ ਹੈ। ਅਸੀਂ ਇੱਥੇ ਦੇਖਿਆ ਸੀ ਇਹ ਕੁੜੀ ਚਰਖਾ ਕੱਤ ਰਹੀ ਹੈ, ਤੇ ਇਹ ਕਪਾਹ ਤੋਂ ਕਾਟਨ ਤੋਂ, ਕਾਟਨ ਦੇ ਬਾਲ ਇੱਕ ਤਰ੍ਹਾਂ ਹੁੰਦੇ ਆ, ਉਹਨਾਂ ਨੂੰ ਉਹਦੇ ਤੋਂ ਧਾਗਾ ਬਣਾ ਰਹੀ ਹੈ, ਕੱਤ ਕੇ ਚਰਖੇ ਤੇ ਸਪਿਨ ਕਰਕੇ, ਠੀਕ ਹੈ। ਸੂਤ ਦੇ ਧਾਗੇ ਨੂੰ ਕਈ ਰੰਗਾਂ ਵਿੱਚ ਰੰਗਿਆ ਜਾਂਦਾ ਹੈ, ਫਿਰ ਇਸ ਰੰਗ ਬਿਰੰਗੇ ਧਾਗੇ ਦੀਆਂ ਦਰੀਆਂ ਬੁਣੀਆਂ ਜਾਂਦੀਆਂ ਹਨ। ਦਰੀਆਂ ਨੂੰ ਮੰਜਿਆਂ ਤੇ ਜਾਂ ਫਰਸ਼ ਤੇ ਵਿਛਾਇਆ ਜਾਂਦਾ ਹੈ। ਇਹ ਦਰੀ ਬਣੀ ਹੋਈ ਹੈ, ਰਾਈਟ। ਸੋ ਇਹਦੀ ਵੀਵਿੰਗ ਕਰਕੇ, ਸੋ ਇਹਨੂੰ ਬਹੁਤ ਸੋਹਣੀ ਕਲਰਫੁੱਲ ਡਿਜ਼ਾਇਨ ਪਾਏ ਜਾਂਦੇ ਆ। ਕਈ ਵਾਰੀ ਕੋਈ ਬਰਡਸ ਵੀ, ਬਰਡਸ ਦੇ ਡਿਜ਼ਾਇਨ ਵੀ ਇਹਦੇ ਵਿੱਚ ਪਾਏ ਜਾਂਦੇ ਆ। ਅਸੀਂ ਜਦੋਂ ਛੋਟੇ ਹੁੰਦੇ ਸੀ, ਅਸੀਂ ਦੇਖਦੇ ਸੀ ਸਾਡੇ ਘਰਾਂ ਵਿੱਚ ਸਾਡੇ ਮਾਤਾ ਜੀ ਅਤੇ ਹੋਰ ਉਹਨਾਂ ਦੇ ਜਿਹੜੀਆਂ ਸਹੇਲੀਆਂ ਸੀਗੀਆਂ, ਇਕੱਠੇ ਹੋ ਕੇ ਉਹ ਇਹੋ ਜਿਹੇ ਕਲਾ ਜਿਹੜੀਆਂ ਕਰਦੀਆਂ ਹੁੰਦੀਆਂ ਸਨ। ਸੋ ਦਰੀਆਂ ਉਣਦੀਆਂ ਸਨ ਜਾਂ ਬੁਣਦੀਆਂ ਸਨ, ਅਸੀਂ ਕਹਿੰਦੇ ਹੁੰਦੇ ਹਾਂ। ਸੋ ਉਹ ਇੱਦਾਂ ਸੋਹਣੇ ਡਿਜ਼ਾਇਨ ਪਾ ਕੇ ਦਰੀਆਂ ਬਣਾਈਆਂ ਜਾਂਦੀਆਂ ਸੀ। ਪੰਜਾਬੀ ਜੁੱਤੀ। ਪੰਜਾਬੀ ਜੁੱਤੀ ਦੇ ਕੀ ਕਹਿਣੇ, ਵਾਓ, ਹੈ ਨਾ, ਸੋਹਣੀ ਲੱਗਦੀ ਹੈ। ਪੰਜਾਬੀ ਜੁੱਤੀ ਚਮੜੇ ਦੀ ਬਣਦੀ ਹੈ। ਸੋ ਇਹ ਜਿਹੜਾ ਤੁਸੀਂ ਇੱਥੇ ਦੇਖਿਆ, ਇਹ ਤੁਸੀਂ ਦੇਖਿਆ ਪੰਜਾਬੀ ਜੁੱਤੀ ਦੇ ਕੀ ਕਹਿੰਦੇ, ਐਕਸਕਲੇਮੇਸ਼ਨ, ਰਾਈਟ। ਸੋ ਇਹ ਸਿੰਬਲ ਸਾਈਨ ਹੈਗਾ। ਪੰਜਾਬੀ ਜੁੱਤੀ ਚਮੜੇ ਦੀ ਬਣਦੀ ਹੈ, ਇਸ ਉੱਤੇ ਸੁਨਹਿਰੇ ਅਤੇ ਹੋਰ ਰੰਗ ਬਿਰੰਗੇ ਧਾਗਿਆਂ ਦੀ ਕਢਾਈ ਕੀਤੀ ਹੁੰਦੀ ਹੈ। ਨਵੀਂ ਨਵੀਂ ਜੁੱਤੀ ਤੁਰਨ ਵੇਲੇ ਚੀਕੂ ਚੀਕੂ ਦੀ ਆਵਾਜ਼ ਕਰਦੀ ਹੈ, ਠੀਕ ਹੈ। ਸੋ ਇਹਦੇ 'ਤੇ ਗੀਤ ਵੀ ਬਣੇ ਹੋਏ ਆ ਪੰਜਾਬੀ ਜੁੱਤੀਆਂ ਦੇ ਉੱਤੇ, ਕਿ ਜੁੱਤੀ ਤੁਰਨ ਵੇਲੇ ਜਿਹੜੀ ਚੀਕੂ ਚੀਕੂ ਦੀ ਆਵਾਜ਼ ਕਰਦੀ ਹੈ। ਤੁਸੀਂ ਭੰਗੜੇ ਵਿੱਚ ਇੱਦਾਂ ਦੇ ਗੀਤ ਸੁਣ ਸਕਦੇ ਹੋ। ਮਿੱਟੀ ਦੀ ਕਲਾ। ਪੰਜਾਬੀ ਘਰਾਂ ਵਿੱਚ ਹਾਲੇ ਵੀ ਘੜੇ ਦਾ ਠੰਡਾ ਪਾਣੀ ਪੀਤਾ ਜਾਂਦਾ ਹੈ। ਸੁਰਾਹੀ ਵੀ ਘੜੇ ਦਾ ਹੀ ਕੰਮ ਕਰਦੀ ਹੈ, ਪਰ ਘੜੇ ਦਾ ਮੂੰਹ ਚੌੜਾ ਹੁੰਦਾ ਹੈ ਅਤੇ ਸੁਰਾਹੀ ਦਾ ਮੂੰਹ ਭੀੜਾ ਹੁੰਦਾ ਹੈ। ਇਹ ਤੁਹਾਡੇ ਕੋਲ ਇੱਥੇ ਦੇਖੋ ਘੜਾ ਹੈ, ਇਹ ਸੁਰਾਹੀ ਹੈ। ਸੁਰਾਹੀ ਦਾ ਮੂੰਹ ਭੀੜਾ ਹੁੰਦਾ, ਕਈ ਵਾਰੀ ਇਸਦਾ ਮੂੰਹ ਹੋਰ ਵੀ ਉੱਪਰ ਨੂੰ ਲੰਬਾ ਹੁੰਦਾ ਹੈ, ਰਾਈਟ। ਸੋ ਅਸੀਂ ਉਹਨੂੰ ਝੰਜਰ ਕਿਆ ਕਰਦੇ ਸੀ, ਇੱਕ ਹੋਰ ਉਹਦਾ ਨਾਮ ਹੁੰਦਾ। ਪੰਜਾਬੀ ਲੋਕ ਕਾੜਨੀ ਵਿੱਚ ਸਾਗ ਬਣਾਉਂਦੇ ਹਨ ਅਤੇ ਚਾਟੀ ਵਿੱਚ ਦੁੱਧ ਰਿੜਕ ਕੇ ਲੱਸੀ ਅਤੇ ਮੱਖਣ ਬਣਾਉਂਦੇ ਹਨ। ਕਾੜਨੀ ਵਿੱਚ ਸਾਗ ਵੀ ਬਣਾਉਂਦੇ ਹਨ, ਦਾਲ ਵੀ ਬਣਾਉਂਦੇ ਹਨ, ਰਾਈਟ, ਇਸ ਤਰ੍ਹਾਂ। ਅਤੇ ਕਈ ਲੋਕ ਕਾੜਨੀ ਵਿੱਚ ਦੁੱਧ ਵੀ ਕਾੜਦੇ ਹਨ, ਹੈ ਨਾ। ਸੋ ਕਈ ਲੋਕ ਘਰ ਦੀਆਂ ਕੰਧਾਂ 'ਤੇ ਮਿੱਟੀ ਦਾ ਲੇਪ ਕਰਦੇ ਹਨ ਅਤੇ ਕੰਧਾਂ ਉੱਤੇ ਰੰਗਾਂ ਨਾਲ ਡਿਜ਼ਾਇਨ ਬਣਾਉਂਦੇ ਹਨ, ਰਾਈਟ।
ਮਿੱਟੀ ਦੇ ਲੇਪ ਨਾਲ ਕੰਧਾਂ ਨੂੰ ਸੋਹਣਾ ਬਣਾਉਣ ਨੂੰ ਚੌਂਕਾ ਪੂਰਨਾ ਕਹਿੰਦੇ ਹਨ। ਸੋ ਚੌਂਕਾ ਆਇਆ, ਦੇਖੋ ਤੁਸੀਂ ਇਸ ਪਿਕਚਰ ਦੇ ਵਿੱਚ ਦੇਖਿਆ, ਇੱਥੇ ਸੋਹਣਾ ਸੋਹਣੇ ਡਿਜ਼ਾਇਨ ਪਾਏ ਹੋਏ ਆ, ਇਹਨੂੰ ਕਹਿੰਦੇ ਚੌਂਕਾ ਪੂਰਨਾ। ਚੌਂਕਾ ਐਕਚੁਲੀ ਹੁੰਦਾ ਜਿੱਥੇ ਅਸੀਂ ਖਾਣਾ ਬਣਾਉਂਦੇ ਹਾਂ, ਰਾਈਟ। ਸਾਡੀ ਓਪਨ ਰਸੋਈ ਹੁੰਦੀ ਸੀਗੀ ਪੰਜਾਬ ਦੇ ਵਿੱਚ, ਉੱਥੇ ਅਸੀਂ ਅਤੇ ਉੱਥੇ ਵੀ ਚੌਂਕੇ ਨੂੰ ਬੜਾ ਸੋਹਣਾ ਸਜਾਇਆ ਜਾਂਦਾ ਸੀ। ਚੌਂਕੇ ਦੇ ਆਲੇ ਦੁਆਲੇ ਕੰਧਾਂ 'ਤੇ ਡਿਜ਼ਾਇਨ ਪਾਏ ਜਾਂਦੇ ਸੀ ਇਸ ਤਰ੍ਹਾਂ ਦੇ, ਅਤੇ ਇਹਨੂੰ ਚੌਂਕਾ ਪੂਰਨਾ ਕਹਿੰਦੇ ਆ। ਸੋ ਤੁਸੀਂ ਕਿੰਨੀਆਂ ਕਲਾ ਬਾਰੇ ਸਿੱਖਦੇ ਆ ਰਹੇ ਹੋ। ਪੰਜਾਬ ਦੀਆਂ ਜਿਹੜੀਆਂ ਬਹੁਤ ਅਮੀਰ, ਪੰਜਾਬ ਦਾ ਵਿਰਸਾ ਹੈ, ਪੰਜਾਬ ਦਾ ਹੈਰੀਟੇਜ ਹੈ, ਉਹਦੇ ਵਿੱਚ ਬੜੀਆਂ ਸੋਹਣੀਆਂ ਚੀਜ਼ਾਂ ਨੇ, ਉਹਨਾਂ ਵਿੱਚੋਂ ਅੱਜ ਅਸੀਂ ਕਲਾਵਾਂ ਬਾਰੇ ਸਿੱਖ ਰਹੇ ਹਾਂ। ਸੋ ਹੁਣ ਤੁਸੀਂ ਪੰਜਾਬ ਦੀਆਂ ਵੱਖਰੀਆਂ ਵੱਖਰੀਆਂ ਜਿਹੜੇ ਆਰਟਸ ਜਾਂ ਕਰਾਫਟਸ ਪੰਜਾਬ ਦੇ ਹੈਗੇ ਉਹਨਾਂ ਬਾਰੇ ਸਿੱਖਿਆ, ਅਤੇ ਇਹ ਹੁਣ ਤੁਹਾਡੇ ਵਾਸਤੇ ਕੁਐਸਚਨਸ ਨੇ ਜਿਨ੍ਹਾਂ ਦੇ ਤੁਸੀਂ ਆਂਸਰ ਕਰਨੇ ਆ ਪਿਛਲਾ ਪਾਠ ਪੜ੍ਹ ਕੇ ਜਾਂ ਉਹਨੂੰ ਦੁਬਾਰਾ ਦੁਬਾਰਾ ਸੁਣ ਕੇ ਇਹਨਾਂ ਪ੍ਰਸ਼ਨਾਂ ਦੇ ਠੀਕ ਉੱਤਰ ਚੁਣੋ। ਫੁਲਕਾਰੀ ਦੇ ਧਾਗੇ ਕਿਸ ਦੇ ਬਣੇ ਹੁੰਦੇ ਆ, ਠੀਕ ਹੈ। ਫੁਲਕਾਰੀ ਦੀ ਕਢਾਈ ਦੀ ਅਸੀਂ ਗੱਲ ਕੀਤੀ ਸੀ, ਫਿਰ ਉਹਦੇ ਧਾਗੇ ਕਿਸ ਦੇ ਬਣੇ ਹੁੰਦੇ ਆ, ਤੁਸੀਂ ਉਹਦੇ ਬਾਰੇ ਪੜ੍ਹ ਕੇ ਜਾਂ ਸੁਣ ਕੇ ਪਾਠ ਨੂੰ ਫਿਰ ਲਿਖਣਾ। ਚੌਂਕਾ ਪੂਰਨਾ ਕਿਹੜੀ ਕਲਾ ਹੈ, ਅਸੀਂ ਦੇਖਿਆ ਸੀ ਹੁਣੇ ਕੰਧਾਂ 'ਤੇ ਡਿਜ਼ਾਇਨ ਬਣਾਏ ਹੋਏ ਸੀਗੇ, ਅਤੇ ਤੁਸੀਂ ਫਿਰ ਚੰਗੀ ਤਰ੍ਹਾਂ ਪੜ੍ਹ ਕੇ ਪੂਰਾ ਉਹਦਾ ਪੂਰੇ ਵਾਕ ਵਿੱਚ ਇਨਕੰਪਲੀਟ ਸੈਂਟੈਂਸ ਤੁਸੀਂ ਆਂਸਰ ਲਿਖੋਗੇ। ਪੀੜ੍ਹੀ ਅਤੇ ਮੰਜੀ ਵਿੱਚ ਕੀ ਫਰਕ ਹੈ, ਅਸੀਂ ਦੇਖਿਆ ਸੀ ਪੀੜ੍ਹੀ ਛੋਟੀ ਸੀ, ਨੀਵੀਂ ਸੀ, ਅਤੇ ਮੰਜੀ ਜਾਂ ਮੰਜਾ ਉੱਚਾ ਹੁੰਦਾ ਅਤੇ ਵੱਡਾ ਹੁੰਦਾ, ਅਤੇ ਉਹਦਾ ਫਰਕ ਦੱਸਣਾ, ਕੁਛ ਬੈਠਣ ਲਈ ਕੰਮ ਆਉਂਦਾ ਜਾਂ ਕਿ ਸੌਣ ਲਈ ਕੰਮ ਆਉਂਦਾ, ਤੁਸੀਂ ਉਹਨੂੰ ਦੇਖੋਗੇ, ਠੀਕ ਹੈ। ਦਰੀਆਂ ਉਣਨ ਲਈ ਕੀ ਤਿਆਰੀ ਕਰਨੀ ਪੈਂਦੀ ਹੈ, ਦਰੀਆਂ ਉਣਨ ਲਈ ਸਭ ਤੋਂ ਪਹਿਲਾਂ ਸਾਨੂੰ ਥਰੈਡ ਚਾਹੀਦਾ ਹੈ, ਧਾਗਾ ਚਾਹੀਦਾ ਹੈ, ਰਾਈਟ, ਸੂਤ ਚਾਹੀਦਾ ਹੈ। ਸੋ ਉਹ ਚਰਖੇ 'ਤੇ ਕੱਤਿਆ ਜਾਂਦਾ, ਅਤੇ ਉਸ ਤੋਂ ਇਲਾਵਾ ਹੋਰ ਬੜੇ ਕੰਮ ਕਰਨੇ ਪੈਂਦੇ, ਦਰੀਆਂ ਉਣਨ ਲਈ ਬਹੁਤ ਜ਼ਿਆਦਾ ਤਿਆਰੀ ਕਰਨੀ ਪੈਂਦੀ ਹੈ। ਘੜਾ ਕਿਸ ਕੰਮ ਆਉਂਦਾ ਹੈ, ਇਹ ਤੁਸੀਂ ਦੇਖੋਗੇ। ਅਸੀਂ ਕਿਹਾ ਸੀਗਾ ਕਿ ਲੋਕ ਘੜੇ 'ਚੋਂ ਪਾਣੀ ਪੀਂਦੇ ਆ, ਅਤੇ ਤੁਸੀਂ ਦੇਖਣਾ। ਸੁਰਾਹੀ ਅਤੇ ਘੜੇ ਵਿੱਚ ਕੀ ਫਰਕ ਹੈ, ਇਹ ਵੀ ਤੁਸੀਂ ਪਿਕਚਰ ਦੇ ਨਾਲ ਕੰਪੇਅਰ ਕਰੋਗੇ ਅਤੇ ਤੁਸੀਂ ਪੜ੍ਹੋਗੇ, ਤੁਹਾਨੂੰ ਪਤਾ ਚੱਲ ਜਾਣਾ, ਪਤਾ ਲੱਗ ਜਾਣਾ ਉਹਦਾ। ਸੋ ਸਾਗ ਕਿਸ ਭਾਂਡੇ 'ਚ ਬਣਾਇਆ ਜਾਂਦਾ ਹੈ, ਕਾੜਨੀ ਵਿੱਚ ਜਾਂ ਕਿ ਰਿੜਕਣੇ ਵਿੱਚ, ਹੈ ਨਾ। ਸੋ ਚਾਟੀ ਵਿੱਚ ਤੁਸੀਂ ਦੇਖੋਗੇ ਕਾਹਦੇ ਵਿੱਚ ਬਣਾਇਆ ਜਾਂਦਾ ਹੈ। ਦੁੱਧ ਕਿਸ ਭਾਂਡੇ ਵਿੱਚ ਰਿੜਕਿਆ ਜਾਂਦਾ ਹੈ, ਸੋ ਰਿੜਕਣਾ ਇਸ ਟੂ ਚਰਨ ਦਾ ਮਿਲਕ, ਹੈ ਨਾ। ਸੋ ਜਿਹੜਾ ਹੁੰਦਾ ਦਹੀਂ ਉਹਨੂੰ ਰਿੜਕਿਆ ਜਾਂਦਾ ਹੈ, ਫਿਰ ਉਹਦੇ ਵਿੱਚੋਂ ਲੱਸੀ ਬਣਦੀ, ਮੱਖਣ ਨਿਕਲਦਾ ਹੈ, ਹੈ ਨਾ। ਸੋ ਮੱਖਣ ਉੱਪਰ ਆ ਜਾਂਦਾ ਸਾਰਾ, ਅਤੇ ਉਹਨੂੰ ਅਸੀਂ ਮੱਖਣ ਨੂੰ ਵਰਤਦੇ ਹਾਂ ਸਬਜ਼ੀਆਂ ਵਾਸਤੇ, ਸਬਜ਼ੀਆਂ ਦਾਲ 'ਚ ਪਾਉਣ ਵਾਸਤੇ, ਸਾਗ 'ਚ ਪਾਉਣ ਵਾਸਤੇ, ਜਿਹੜੀ ਬਾਕੀ ਬਚਦੀ ਹੈ ਲੱਸੀ ਉਹਨੂੰ ਪੀ ਲੈਂਦੇ ਹਾਂ ਅਸੀਂ। ਸੋ ਘਰ ਦਾ ਕੰਮ, ਪੰਜਾਬੀ ਕਲਾਵਾਂ, ਹੇਠ ਲਿਖੇ ਵਾਕਾਂ ਦੇ ਹਿੱਸੇ ਆਪਸ ਵਿੱਚ ਜੋੜ ਕੇ ਪੂਰੇ ਵਾਕ ਬਣਾਓ, ਠੀਕ ਵਾਕ ਲਾਈਨਾਂ 'ਤੇ ਲਿਖੋ, ਠੀਕ। ਸੋ ਤੁਸੀਂ ਇੱਧਰ ਦੋ ਹਿੱਸੇ, ਜਿੱਦਾਂ ਅਸੀਂ ਹਰ ਪਾਠ ਦੇ ਵਿੱਚ ਕਰਦੇ ਹਾਂ ਕਿ ਅੱਧਾ ਹਿੱਸਾ ਜਿਹੜਾ ਹੈਗਾ ਸੈਂਟੈਂਸ ਦਾ, ਵਾਕ ਦਾ, ਇੱਥੇ ਹੁੰਦਾ। ਫੁਲਕਾਰੀ ਦੀ ਕਢਾਈ ਵਿੱਚ ਕੀ ਵਰਤਿਆ ਜਾਂਦਾ, ਤੁਸੀਂ ਇੱਥੇ ਦੇਖੋ, ਇੱਕ ਹੀ ਡਿਜ਼ਾਇਨ ਨੂੰ ਬਾਰ ਬਾਰ ਪਾਇਆ ਜਾਂਦਾ ਹੈ, ਮੈਨੂੰ ਇਹ ਲੱਗਦਾ, ਤੁਸੀਂ ਪੜ੍ਹ ਕੇ ਦੇਖਣਾ। ਮਿੱਟੀ ਦੇ ਲੇਪ ਨਾਲ ਕੰਧਾਂ ਨੂੰ ਸੋਹਣਾ ਬਣਾਉਣ ਨੂੰ ਕਿਹੜੀ ਕਲਾ ਕਹਿੰਦੇ ਆ, ਸੋ ਤੁਸੀਂ ਪਾਠ ਪੜ੍ਹਨਾ ਦੁਬਾਰਾ ਅਤੇ ਆਂਸਰ ਕਰਨਾ। ਘੜੇ ਦਾ ਮੂੰਹ ਚੌੜਾ ਹੁੰਦਾ ਹੈ, ਅਤੇ ਹੋਰ ਘੜੇ ਦਾ ਕੰਪੈਰੀਜ਼ਨ ਕਾਹਦੇ ਨਾਲ ਕੀਤਾ ਸੀ, ਪੰਜਾਬੀ ਛੱਜ, ਚੰਗੇਰ, ਮੂੜੇ ਆਦਿ ਕੀ ਹੁੰਦੇ ਹਨ, ਇਹਨਾਂ ਦਾ ਸਾਰਿਆਂ ਵਾਸਤੇ ਕੀ ਕੋਮਨ ਆ, ਕਾਹਦੇ ਤੋਂ ਬਣਦੇ ਨੇ, ਅਤੇ ਮੰਜੀ ਵੀ। ਔਰ ਉਸ ਤੋਂ ਇਲਾਵਾ ਤੁਸੀਂ ਇੱਥੇ ਦੇਖੋਗੇ ਮੰਜੀ ਵੀ ਕਿਸ ਵਰਗੀ ਹੁੰਦੀ ਹੈ, ਉਹ ਤੁਹਾਡੇ ਕੋਲ ਆਂਸਰ ਉਹਦਾ ਮਿਲ ਜਾਏਗਾ, ਠੀਕ ਹੈ। ਸੋ ਅੱਜ ਅਸੀਂ ਇੰਨਾ ਹੀ ਜਿਹੜਾ ਇੰਨਾ ਪੜ੍ਹ ਕੇ ਅਸੀਂ ਲੈਸਨ ਖਤਮ ਕੀਤਾ ਹੈ, ਅਤੇ ਅਗਲੇ ਹਫ਼ਤੇ ਅਸੀਂ ਨਵੇਂ ਲੈਸਨ ਦੇ ਨਾਲ ਮਿਲਾਂਗੇ। ਤੁਸੀਂ ਲੈਸਨ ਨੂੰ ਪੜ੍ਹਨਾ ਅਤੇ ਉਹਨੂੰ ਆਪਣਾ ਰਵਾਨਗੀ ਚੈੱਕ ਕਰਨਾ ਕਦੀ ਨਾ ਭੁੱਲਣਾ। ਉਹਦੇ ਨਾਲ ਬਾਰ ਬਾਰ ਪੜ੍ਹਨ ਨਾਲ ਤੁਹਾਡੀ ਰਵਾਨਗੀ ਜਿਹੜੀ ਆ ਪੰਜਾਬੀ ਪੜ੍ਹਨ ਦੀ ਵਧੇਗੀ। ਸੋ ਤੁਸੀਂ ਬਹੁਤ ਮਿਹਨਤ ਕਰਨਾ ਅਤੇ ਚੰਗੇ ਨੰਬਰ ਲੈਣਾ। ਸੋ ਬਹੁਤ ਸੋਹਣਾ ਸਿੱਖ ਰਹੇ ਹੋ ਅਤੇ ਇਸੇ ਤਰ੍ਹਾਂ ਸਿੱਖਦੇ ਰਹੋ। ਮੈਂ ਬਸ ਇੱਥੇ ਹੀ ਲੈਸਨ ਬੰਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।